सत श्री अकाल जी सारिआं नूं, स्वागत है तुहाडा मेरे चैनल ते। उम्मीद करदे तो सारे ठीक ठाक होवोगे, तंदुरुस्त होवोगे, खुशहाल होवोगे। अज फाइनली उस दिन आ गया सी, जाना हुण घरों। सुबह उठ गए सी 5:30 बजे, 5:30 बजे उठ गए आपां, है ना। 5 बजे दा अलार्म लगाए, 5:30 उठ गए। थोड़ा जिहा मुश्किल तां लग्गिआ, अगे थोड़ा जिहा लेट उठदे, 6:45 उठदे, ते अज उठ गए थोड़ा जल्दी। चाह पानी पी लिया, हुण करी जांदे तैयारी जाण दी। 6 बज चुके ने, नहाउणे धोणे फिर गुरद्वारे आ के आउणे, बाबा जी तों लै के आउणे, आ गिआ मत्था टेक के आउणे आ, फिर आके हुण तैयार। आलू मैं उबालते, मम्मी परौंठा बना दूंगा ना, आलू उबाल के रखते। मैं 2-2 परौंठे पैक करके नाल लैके आवांगे रस्ते लिए, बस सिर्फ 2-2, ज़्यादा नहीं। उधर रस्ते से अपने की जगह खाना मिलेगा, एयरपोर्ट से मिलेगा, पर फिर भी आए भूखे ना मरिए बिल्कुल भी, 2-2 परौंठे नाल लै जाएंगे। चलो जी, करते हैं तैयारियाँ शुरू। हम जो मैं देखा सी गॉगल्स उस तार तो चुकनिया ने, शू पा ले, साउ चुकना, शू पा ले, हेडफोन पा ले, है ना, ठीक है। फ्लॉस थोड़ा हो गया, हाँ हो गया। फोन चार्जर ये स्ट्रेटनर पा ले, सारा कुछ पा ले, ठीक है, हो गया डन, सारा कुछ आ गया, बस ठीक है। चार्जर पाने दोनों ने, ठीक है ठीक है। अपना ट्राइपॉड पा, हाँ जरूरी है। बिल्कुल बंद कर, ये बिंगी होगी रोड दी, फिर चल कोई हमें स्पेक्स वाले केस दोनों लेना। हाँ ठीक तो लेना। टाइम हो गया 8 बजे ना लेने, ऐसे हम चलते हैं करो, तैयार हो गए सर, रेडी है बिल्कुल, सारा सामान पैक कर लिया। एयरपोर्ट तक किसी और साधन से आना करो, जमा करते पहले साधन तक पहुंचना, फिर साधन एयरपोर्ट तक लेके जाऊगा, फिर अगे 2 फ्लाइट ने, फ्लाइट चेंज होगी, 1.5 दिन लग गया अपन पहुंचने, 1 दिन ही करा था, है ना जी। कल दोपहर तक पहुंचा टिकाने, फिर तुम दसांगे भी किथे असीं पहुंच गए, किथे जाना, की तेरा डेस्टिनेशन आ। तो चलते हैं, हम चलिए जी, फिर आप लेट हो जाएंगे, 8 बज गए। चलते फिर असी, हम मिलते हैं, हम रास्ते से करते हैं गलबात कोई थोड़े ना। अस चल पे सी घरों, तो हूँ जा रहे हैं बठिंडे, बठिंडे तो असी जाना बस से, इंडो कैनेडियन बस जाना एयरपोर्ट, उत्थे जाके कार कर देंगे पार्क, तो बस लवेंगे, टिकट्स बुक कराई हुई ने। मसा घर चो निकल के आईदा, मसा घरों घर की जिम्मेवार जो है ना जी, निकलने जी तो नहीं करता, निकल ही नहीं होंगे घरों ना, कम छड़ के महीने तो प्लान बुक सारा कुछ, अस महीने तो प्लान चल रही, ऑलमोस्ट सारी बुकिंग पहले ही करवानी पैंती आप, जो भी आप बुक करवा हों, 1 महीना पहला बुकिंग होनी, पहला तो जिन्हें मर्जी करवा लो, पर असं 1 महीना पहला करवाई हुई सी। हम जाते हैं बठिंडे पहुँचते, उतो बैठा बस में, फिर जावे एयरपोर्ट से, एयरपोर्ट से अपन टाइम, एयरपोर्ट से एंट्री किन्ने बजे आपकी, एंट्री अपनी 9 बजे आप एंटर होना, ठीक है। फ्लाइट 12 बजे, 6 बजे बस ला लो अपन, 6 बजे बस पहुंचूगी एयरपोर्ट पे, जाने फ्लाइट अपनी 12 बजे, 9 बजे एंटर होना, 12 बजे फ्लाइट है, देखने की बन रहा। मेरा फर्स्ट एक्सपीरियंस आ इंटरनेशनल टूर, फर्स्ट इंटरनेशनल टूर है मेरा, तुसी पहले गए हुए हो, 2 बार जाए, कल ही जाए, देखो मेरे तो बिना सारा कुछ उरी रह जाना, है ना, भी जाइए घूमे, कुछ नहीं नाल जाना, जिंदगी रोने धोने हंसे मजाक जल्दी जाने ने, गुस्से गिले ये चलते रहेंगे, पर आपकी लाइफ भी इंजॉय करनी चाहिए है। चलो ठीक है, चलते हैं, पहुँच गया बठिंडे, लो जी फाइनली असं बह गए बस में, ए सी चल रहा, आराम आ गया,
ਮੈਂ ਸੌਂਦੇ ਜਾਵਾਂ ਜਾਂ ਸੌਂ ਜਾਓ ਹੈ ਨਾ, ਮੈਂ ਰਜਾਈ ਜਦੋਂ ਕਮਰੇ 'ਚ ਬੈਠੇ ਹੁੰਦੇ ਆਈ ਫੀਲਿੰਗ ਆ ਰਹੀ ਹੈ, ਜੇ ਮੈਂ ਏਸੀ ਵਾਲੇ ਰੂਮ 'ਚ ਬੈਠੂੰਗੀ ਨਹੀਂ ਆਪਾਂ ਤਾਂ ਉਤਾਰ ਕੇ ਜਾਂ ਅਤੇ ਰੂਮ ਸੌਵਾਂਗੇ ਦੋ ਤਿੰਨ ਘੰਟੇ। ਬਹੁਤ ਕੰਫਰਟੇਬਲ ਲੱਗ ਰਿਹਾ ਸਾਨੂੰ ਬੈਠ ਕੇ, ਕੋਈ ਪਰੇਸ਼ਾਨੀ ਨਹੀਂ, ਬਹੁਤ ਕੰਫਰਟੇਬਲ ਹੈ ਨਾ, ਬਸ ਸੀਟਸ ਬਹੁਤ ਕੰਫਰਟੇਬਲ, ਚਾਹੇ ਤੁਸੀਂ ਲੇਟ ਜਾਓ ਲੰਬੀ ਸੀਟ ਕਰਕੇ, ਔਰ ਹਰ ਇੱਕ ਸੀਟ ਨਾਲ ਤੁਹਾਨੂੰ ਪਲੱਗ ਦਿੱਤਾ ਹੋਇਆ ਮੋਬਾਈਲ ਚਾਰਜ ਲਗਾਉਣ ਲਈ, ਜਿਵੇਂ ਤੁਹਾਨੂੰ ਦਿਖਾਉਣੀ ਮੈਂ ਦੇਖੋ ਪਲੱਗ ਹੈਂਡ ਬੈਗ ਅੱਗੇ ਆ ਰਿਹਾ, ਠੀਕ ਹੈ। ਪਾਣੀ ਦੇ ਬੋਟਲਸ ਰੱਖਦੇ ਹੋ, ਹਰ ਇੱਕ ਸੀਟ ਅੱਗੇ ਪਾਣੀ ਦੇ ਬੋਟਲਸ ਰੱਖ ਦਿੰਦੇ ਨੇ, ਚਾਹੇ ਤੁਸੀਂ ਆਰਾਮ ਨਾਲ ਲੇਟ ਜਾਓ ਸੌਂ ਜਾਓ। ਫੁੱਲੀ ਏ ਸੀ ਬੱਸ ਹੈ, ਕੋਈ ਪਰੇਸ਼ਾਨੀ ਨਹੀਂ ਹੈਗੀ, ਬਿਲਕੁਲ ਅਸੀਂ ਕੋਈ ਜ਼ਿਆਦਾ ਆਪਾਂ ਨੂੰ ਖੜਕਾ ਦੜਕਾ ਵੀ ਨਹੀਂ ਆਉਣਾ ਬੱਸ ਦਾ, ਕੋਈ ਆਵਾਜ਼ ਨਹੀਂ ਹੈਗੀ, ਆਪਾਂ ਡਿਸਟਰਬ ਹੋ ਰਹੇ, ਆਰਾਮ ਨਾਲ ਆਪਾਂ ਸੌਂ ਸਕਦੇ ਹਾਂ, ਵਧੀਆ ਰਹੋ ਆਪਣਾ ਸਫ਼ਰ ਕਰਨਾ ਬੱਸ 'ਚ। ਇਹ ਰਸਤੇ 'ਚ ਇੱਕ ਘੰਟੇ 'ਚ ਸਟੇਅ ਆ, ਆਪਾਂ ਖਾ ਪੀ ਸਕਦੇ ਹਾਂ ਰੋਕੇ, ਫਿਰ ਰੋਕਣਗੇ ਘੰਟਾ, ਬਾਕੀ ਫਿਰ ਅੱਗੇ ਅੱਗੇ ਦੱਸਾਂਗੇ ਜਿਵੇਂ ਸਾਰਾ ਐਕਸਪੀਰੀਅੰਸ ਲਊਗਾ। ਇਹਦੀ ਨਾ ਸੀਟਸ ਬਹੁਤ ਕੰਫਰਟੇਬਲ ਹੈ, ਆਪਣੇ ਬੋਟਲ ਰੱਖਣ ਨੂੰ ਵੀ ਹੈਗਾ, ਹੈਂਡ ਬੈਗ ਟੰਗਣ ਲਈ ਵੀ ਹੈਗਾ, ਆਪਣੇ ਕੋਲ ਜਗ੍ਹਾ ਹੁੰਦੀ ਹੈ ਸੀਟ ਦੇ ਅੱਗੇ, ਔਰ ਜਿਹੜੀ ਸੀਟਸ ਨੇ ਇੰਨੀਆਂ ਕੰਫਰਟੇਬਲ, ਚਾਹੇ ਪੂਰੀ ਸੀਟ ਖੋਲ੍ਹ ਕੇ ਲੇਟ ਜਾਓ, ਬਿਲਕੁਲ ਐਂ ਲੱਗਦਾ ਕਿ ਆਪਾਂ ਸਾਰਾ ਦਿਨ ਬੈਠ ਕੇ ਕੱਢਤਾ। ਅਤੇ ਹਰ ਇੱਕ ਸੀਟ ਕੋਲ ਚਾਰਜਿੰਗ ਲਈ ਪੁਆਇੰਟ ਦਿੱਤਾ ਹੁੰਦਾ, ਪੂਰੀ ਏ ਸੀ ਬੱਸ, ਪੂਰੇ ਤਿੰਨ ਘੰਟਿਆਂ ਦਾ ਸਫ਼ਰ ਹੋ ਗਿਆ, ਸਾਢੇ ਤਿੰਨ ਘੰਟਿਆਂ ਦਾ ਸਫ਼ਰ ਚੱਲੇਗਾ, ਰਸਤੇ ਜੀ ਤਾਂ ਰੋਕਣਗੇ, ਪਤਾ ਨਹੀਂ ਕਿੱਥੇ ਰੋਕਣ, ਹੁਣ ਅੱਧੇ ਘੰਟੇ ਘੰਟੇ ਦੇ ਵਿੱਚ ਰੋਕਣਾ ਹੋਵੇ, ਹੁਣ ਅੱਧਾ ਸਫ਼ਰ ਤਾਂ ਲੰਘ ਗਿਆ, ਅੱਧਾ ਕੀ ਰਹਿ ਗਿਆ, ਅਤੇ ਲੱਗੇ ਪੁੱਛੋ ਮੈਨੂੰ ਵੀ ਬਿਸਕਿਟ, ਅਸੀਂ ਵੀ ਥੋੜ੍ਹਾ ਜਿਹਾ ਖਾਣ ਨਾਲ ਲੈ ਕੇ ਸੀਗੇ ਬਿਸਕਿਟ ਖਾ ਲਏ, ਭੁੱਖ ਲੱਗੀ, ਚਾਹ ਵੀ ਪੀਣ ਨੂੰ ਦਿਲ ਕਰ ਰਿਹਾ ਵੀ ਚਾਹ ਮਿਲ ਜੇ, ਚਾਹ ਜਾਂ ਕੌਫੀ ਕੁਛ ਵੀ ਮਿਲ ਜੇ, ਠੰਡ ਲੱਗਦੀ ਏ ਸੀ ਕੂਲਿੰਗ ਇੰਨੀ ਜ਼ਿਆਦਾ, ਸ਼ੀਸ਼ੇ ਨੂੰ ਹੱਥ ਲਾਉਂਦਾ ਸੇਕ ਕਰੀ, ਸ਼ੀਸ਼ਾ ਗਰਮ ਪਿਆ, ਇੰਨੀ ਠੰਡ ਚੜ੍ਹੀ ਜਾਂਦੀ ਹੈ। ਅੱਜ ਫਸਟ ਇੰਟਰਨੈਸ਼ਨਲ ਟ੍ਰਿਪ ਦੀ ਜਰਨੀ ਹੋ ਗਈ ਸਟਾਰਟ, ਫਸਟ ਡੇ ਅੱਜ, ਇਹ ਫਸਟ ਡੇ ਇੰਡੀਆ 'ਚ ਲੰਘੂਗਾ, ਫਿਰ ਨੈਕਸਟ ਡੇ ਕਿਤੇ ਹੋਰ ਕੰਟਰੀ। ਇੱਕ ਜਗ੍ਹਾ ਬੱਸ ਰੁਕੀ ਸੀ ਰਸਤੇ ਵਿੱਚ, ਉੱਥੇ ਅਸੀਂ ਲੰਚ ਕਰ ਲਿਆ ਸੀ, ਜਸਟ ਇੱਕ ਥਾਲੀ ਲੈ ਕੇ ਸ਼ੇਅਰ ਕਰ ਲਈ, ਸਗੋਂ ਕਾਫੀ ਕੁਛ ਹੋ ਜਾਂਦਾ ਥਾਲੀ ਵਿੱਚ, ਪਹੁੰਚਣ ਵਾਲੇ ਏਅਰਪੋਰਟ 10-15 ਮਿੰਟ ਦਾ ਰਸਤਾ ਰਹਿ ਗਿਆ, 10-15 ਮਿੰਟ ਦਾ ਰਸਤਾ ਰਹਿ ਗਿਆ ਏਅਰਪੋਰਟ ਨਾਲ ਪਹੁੰਚਣ ਵਾਲੇ ਏਅਰਪੋਰਟ, ਟਾਈਮ ਹੋ ਗਿਆ 6 ਵਜਣ ਵਾਲੇ, 6:30 ਹੋ ਗਏ, ਪਹੁੰਚ ਹੋ ਗਏ 6 ਵਜੇ, 10 ਮਿੰਟ ਰਹਿ ਗਏ 6 ਵਜੇ, 6 ਵਜੇ ਤੱਕ ਪਹੁੰਚ ਜਾਣਾ, ਫਿਰ ਜਾ ਕੇ ਦੇਖ ਰਹੇ ਹਾਂ ਕਿੰਨੀ ਛੂਟ ਹੋਵੇਗੀ, ਕਿੰਨਾ ਫਰੈਸ਼ ਹੋਊਗਾ, ਨੀਂਦ ਆ ਰਹੀ ਤੁਹਾਨੂੰ, ਮੈਨੂੰ ਤਾਂ ਬਿਲਕੁਲ ਨੀਂਦ ਰਹੇ, ਮੈਨੂੰ ਤਾਂ ਐਕਸਾਈਟਮੈਂਟ ਹੋ ਰਹੀ, ਮੈਂ ਜਮਾਂ ਨਹੀਂ ਸੁੱਤੀ ਦੇਖਿਆ ਜੀ, ਅੱਖਾਂ ਬੰਦ ਕਰਕੇ ਸੌਣ ਦੀ ਕੋਸ਼ਿਸ਼ ਸੀ ਕਿਤੇ ਵੀ ਸੌਂ ਜਾਣੀ ਨੀਂਦ ਆ ਜੀ, ਹੈ ਨਾ, ਪਰ ਮੈਨੂੰ ਬਿਲਕੁਲ ਹੀ ਨੀਂਦ ਆ ਗਿਆ, ਮੈਂ ਕੋਈ ਜ਼ਿਆਦਾ ਐਕਸਾਈਟਡ ਹਾਂ। ਅਸੀਂ ਕਰ ਗਏ ਸੀ ਡੈਲੀ ਐਂਟਰ, ਕੁਛ ਏਰੀਆਸ ਤਾਂ ਡੈਲੀ 'ਚ ਬਹੁਤ ਬਹੁਤ ਜ਼ਿਆਦਾ ਗੰਦਗੀ ਸੀ, ਅਤੇ ਫਿਰ ਕੁਛ ਬਹੁਤ ਜ਼ਿਆਦਾ ਸਫਾਈ ਸੀ, ਪਰ ਸਫਾਈ ਤਾਂ ਕਰਕੇ ਸੀ ਜਿਹੜਾ G23 ਦਾ ਸੰਮੇਲਨ ਹੋ ਉਸ ਕਰਕੇ ਸਫਾਈ ਸੀ, ਕੁਛ ਏਰੀਆਸ ਤਾਂ ਬਹੁਤ ਅੱਛੀ ਗ੍ਰੀਨਰੀ ਸੀ ਭਾਅ ਜੀ, ਤੋਂ ਡੈਲੀ ਐਂਟਰ ਕਰਦੇ ਹਾਂ ਨਾ ਟਿਕਰੀ ਬੋਰਡਰ ਕੋਲੋਂ, ਉੱਥੋਂ ਬਹੁਤ ਬਹੁਤ ਜ਼ਿਆਦਾ ਗੰਦਗੀ ਸੀ, ਟ੍ਰੈਫਿਕ ਬਹੁਤ ਜ਼ਿਆਦਾ ਦਿੱਲੀ ਦਾ ਪਰੇਸ਼ਾਨ ਕਰਦਾ, ਅਤੇ ਜੇ ਤੁਸੀਂ ਪੁੱਛੋ ਤਾਂ ਇੰਡੋ ਕੈਨੇਡੀਅਨ ਬੱਸ ਦਾ ਸਾਡਾ ਐਕਸਪੀਰੀਅੰਸ ਬਹੁਤ ਬਹੁਤ ਵਧੀਆ ਰਿਹਾ, ਅਸੀਂ ਬੱਸ ਵਿੱਚ ਸਿਰਫ 6 ਸਵਾਰੀਆਂ ਸੋ 6 ਸਵਾਰੀਆਂ ਨੂੰ ਵੀ ਉਹ ਇੰਨੀ ਦੂਰੋਂ ਡੈਲੀ ਲੈ ਕੇ ਆਏ ਨੇ, ਇਹ ਨਹੀਂ ਕਿ ਬੱਸ ਭਰੂਗੀ ਤਾਂ ਫੇਰ ਹੀ ਚੱਲੂਗੀ, ਸਾਡਾ ਤਾਂ ਐਕਸਪੀਰੀਅੰਸ ਬਹੁਤ ਵਧੀਆ ਰਿਹਾ, ਆਰਾਮ ਨਾਲ ਸ਼ਾਂਤੀ ਨਾਲ ਗਏ ਹਾਂ, ਨਾ ਰੌਲਾ ਨਾ ਰੱਪਾ ਨਾ ਕਿਤੇ ਹੈ ਨਾ ਖੈਕ ਹੈ, ਆਰਾਮ ਨਾਲ ਆਪਦਾ ਅਸੀਂ ਸੀਟਾਂ 'ਤੇ ਖੁੱਲ੍ਹੇ ਹੋ ਕੇ ਲੇਟ ਕੇ ਗਏ ਹਾਂਗੇ, ਬਹੁਤ ਵਧੀਆ ਐਕਸਪੀਰੀਅੰਸ ਰਿਹਾ ਸਾਡਾ, ਔਰ ਈਜ਼ੀ ਵੀ ਰਿਹਾ। ਹੁਣ ਪਹੁੰਚ ਗਏ ਸੀ ਏਅਰਪੋਰਟ, ਉਤਾਰ ਰਹੇ ਸੀ ਆਪਦਾ ਲੱਗੇਜ ਬੱਸ 'ਚੋਂ, ਈਜ਼ੀ ਰਹਿ ਕੇ ਤੁਸੀਂ ਹੈ ਨਾ ਪਰਿਵਾਰ ਨੂੰ ਖਿੱਚਣ ਨਾਲੋਂ ਕੋਈ ਤੁਹਾਨੂੰ ਛੱਡ ਗਿਆ ਹੋਵੇ ਜਾਂ ਆਪਣੀ ਗੱਡੀ ਕਿੱਥੇ ਪਾਰਕ ਲਗਾਈਏ, ਬਹੁਤ ਟੈਨਸ਼ਨ ਹੋ ਜਾਂਦੀ ਵੀ ਆਪਾਂ ਜੇ ਆਪਦਾ ਵਹੀਕਲ ਲੈ ਕੇ ਆਉਣਾ ਪਾਰਕਿੰਗ, ਟੈਨਸ਼ਨ ਹੋ ਜਾਂਦੀ ਆ, ਜਾਂ ਕੋਈ ਆਪ ਪਹਿਲਾਂ ਤੁਹਾਨੂੰ ਛੱਡਣ ਆਊ ਜਾਂ ਆਪਾਂ ਪਰਸਨਲ ਕਾਰ ਕਰਵਾਉਣੀ, ਉਹਦਾ ਰੈਂਟ ਕਿੰਨਾ ਜ਼ਿਆਦਾ ਹੋ ਜਾਂਦਾ, ਇਹ ਗੱਲ ਠੀਕ ਹੈ, ਲੱਗੀ ਤੁਸੀਂ ਬੱਸ 'ਤੇ ਚੜ੍ਹੋ ਅਤੇ ਉਹਦਾ ਆਰਾਮ ਨਾਲ ਜਾਓ। ਇਹ ਆ ਸਾਡੀ ਇੰਡੋ ਕੈਨੇਡੀਅਨ ਬੱਸ, ਬਠਿੰਡੇ ਤੋਂ ਅਸੀਂ ਆਏ, ਬਠਿੰਡੇ ਤੋਂ ਚੱਲੀ ਸੀ, ਮਾਨਸਾ ਤੋਂ ਨਹੀਂ ਚੱਲਦੀ ਨਵਾਂ। ਲਓ ਜੀ ਫਾਈਨਲੀ ਪਹੁੰਚ ਗਏ ਏਅਰਪੋਰਟ 'ਤੇ, ਇੰਨਾ ਜ਼ਿਆਦਾ ਸ਼ੋਰ ਸ਼ਰਾਬਾ ਕੁਛ ਨਹੀਂ ਸੁਣ ਰਿਹਾ ਹੈਗਾ, ਉਰੇ ਬੁਰਾ ਹਾਲ ਆ, ਰਸ਼ ਹੀ ਰਸ਼ ਆ, ਬਹੁਤ ਜ਼ਿਆਦਾ ਰਸ਼ ਆ।
ਪਹੁੰਚੇ ਏਅਰਪੋਰਟ 'ਤੇ, ਟਾਈਮ ਸਾਡਾ ਬਹੁਤ ਪਿਆ ਹਜੇ ਐਂਟਰੀ ਹੋਣ 'ਚ, ਪੌਣੇ ਸੱਤ ਹੋ ਗਏ, 8 ਵਜੇ ਐਂਟਰੀ ਹੋਣੀ, 7:45 ਹੋ ਗਏ, ਅਸੀਂ ਆ ਗਏ ਵੇਟਿੰਗ ਏਰੀਆ 'ਚ, ਅਸੀਂ ਬਹਿ ਕੇ ਵਾਸ਼ਰੂਮ ਜਾਏ, ਫੋਨ ਹੋਣ ਵਾਲਾ ਡਾਊਨ, ਪਤਾ ਨਹੀਂ ਮੇਰਾ ਫੋਨ ਬੰਦ ਹੋ ਗਿਆ, ਵੀਡੀਓ ਵੀ ਨਹੀਂ ਬਣਨੀ, ਤੁਹਾਡਾ ਚਾਰਜ ਹੈਗਾ ਤੁਹਾਡੇ 'ਚ, ਕੱਲ੍ਹ ਨੂੰ ਇੱਕ ਵੀਡੀਓ ਕਲਿੱਪ ਹੋ ਗਈ, ਚਾਰਜਿੰਗ ਪੁਆਇੰਟ ਹੈਗੇ ਨੇ ਪਰ ਖਾਲੀ ਨਹੀਂ ਹੈਗੇ, ਜਿਹੜੇ ਕੁਛ ਹੈਗੇ ਖਾਲੀ ਖਰਾਬ ਹੋ ਜਾਣਗੇ, ਇਹ ਦਿੱਕਤ ਆ ਗਈ। ਆਰਾਮਦਾਰ ਵੀ ਵਧੀਆ ਵੇਟਿੰਗ ਏਰੀਆ 'ਚ ਬੈਠੇ ਹਾਂ ਅਸੀਂ, ਪ੍ਰੋਬਲਮ ਕੋਈ ਨਹੀਂ, ਕਰ ਰਹੇ ਇੰਜੋਏ ਜਰਨੀ, ਕਰ ਰਹੇ ਆਪਣੀ ਇੰਜੋਏ। ਅਸੀਂ ਨਾ ਅੰਦਰ ਖਾਣਾ ਖਾ ਕੇ ਉੱਥੇ ਬੈਠ ਗਏ, ਸੋਲੋ ਟਾਈਮ 'ਤੇ ਮੈਂ ਕਰ ਰਹੀ ਸੀ ਵੀਡੀਓ ਰਿਕਾਰਡ, ਬਹੁਤ ਸੋਹਣਾ ਲੱਗ ਰਿਹਾ ਸੀ ਅੰਦਰ ਉਹਨੂੰ ਬੈਠਿਆਂ ਤਾਂ, ਬਹੁਤ ਵਧੀਆ ਲੱਗ ਰਿਹਾ ਸੀ, ਮੋਲ ਤੋਂ ਵੀ ਜ਼ਿਆਦਾ ਅੱਛੀ ਲੁੱਕ ਆ ਰਹੀ ਸੀ, ਮੈਂ ਕਿਸੇ ਫੋਰਨ ਕੰਟਰੀ 'ਚ ਬੈਠੇ ਉਹਨੇ ਐਂ ਲੱਗ ਰਿਹਾ ਸੀ, ਬਹੁਤ ਹੀ ਜ਼ਿਆਦਾ ਅੰਦਰ ਨਾ ਸਟੋਰਸ ਬਣੇ ਹੋਏ ਨੇ ਸ਼ੋਪਿੰਗ ਲਈ, ਬ੍ਰਾਂਡਿਡ ਸਟੋਰਸ ਬਣੇ ਹੋਏ ਨੇ, ਕੱਪੜਿਆਂ ਦੇ ਵੀ ਬਣੇ ਹੋਏ ਨੇ, ਹੈਂਡਬੈਗਸ ਦੇ ਵੀ, ਮੇਕਅਪ ਦੇ ਵੀ, ਐਵਰੀਥਿੰਗ ਤੁਸੀਂ ਕੁਛ ਵੀ ਲੈ ਸਕਦੇ ਹੋ। ਲਿਖਿਆ ਤਾਂ ਹੋਇਆ ਸੀ ਡਿਊਟੀ ਫਰੀ ਉੱਥੇ, ਪਰ ਕੋਸਟਲੀ, ਬਹੁਤ ਜ਼ਿਆਦਾ ਕੋਸਟਲੀ ਸਮਾਨ ਮਿਲਦਾ ਅੰਦਰ ਏਅਰਪੋਰਟ 'ਚ। ਫਾਈਨਲੀ ਸਾਰੀਆਂ ਫਾਰਮੈਲਿਟੀਜ਼ ਹੋ ਗਈਆਂ ਪੂਰੀਆਂ, ਬਹੁਤ ਟਾਈਮ ਲੱਗ ਗਿਆ, ਬਹੁਤ ਭੱਜ ਦੌੜ ਹੋਈ, ਖਾਣਾ ਵੀ ਖਾ ਲਿਆ ਸੀ, ਅਤੇ ਹੁਣ ਅਸੀਂ ਜਾ ਰਹੇ ਆਪਣੀ ਫਲਾਈਟ ਵੱਲ, ਫਲਾਈਟ ਦਾ ਟਾਈਮ ਹੋ ਜਾਂਦਾ 11 ਵਜੇ ਗਈ, 11 ਵਜਣ ਵਾਲੇ ਨੇ, 11:15 ਸਾਡੀ ਐਂਟਰੀ ਆ, ਬਹੁਤ ਤੁਰਨਾ ਪੈ ਗਿਆ, ਥੱਕ ਗਏ, ਭੁੱਖ ਵੀ ਬਹੁਤ ਲੱਗੀ ਸੀ, ਖਾਣਾ ਖਾ ਲਿਆ, ਹੁਣ ਰੱਜ ਗਏ, ਸਾਹ ਚੜਿਆ ਪਿਆ, ਬਹੁਤ ਤੁਰਨਾ ਪੈ ਰਿਹਾ, ਮਿਲਦੇ ਫਿਰ ਅੱਗੇ ਫਲਾਈਟ ਵਿੱਚ, ਦੇਖਾਂਗੇ ਜੀ ਵੀਡੀਓ ਬਣੀ ਤਾਂ ਬਣਾਵਾਂਗੇ। ਹੁਣ ਅਸੀਂ ਜਾ ਰਹੇ ਸੀ ਆਪਣੀ ਪਲੇਨ ਵੱਲ, ਹੋ ਰਹੀ ਸੀ ਸਾਡੀ ਐਂਟਰੀ, ਰਾਤ ਦਾ ਟਾਈਮ ਸੀ, ਰਾਤ ਨੂੰ ਬਾਹਰੋਂ ਵਿਊ ਬਹੁਤ ਬਹੁਤ ਵਧੀਆ ਆਉਂਦਾ, ਏਅਰ ਹੋਸਟੈਸ ਕਰ ਰਹੀਆਂ ਸਾਡਾ ਵੈਲਕਮ, ਇੰਨੀਆਂ ਜ਼ਿਆਦਾ ਸੋਫਟਲੀ ਬੋਲਦੀਆਂ ਨੇ ਨਾ, ਜ਼ਿਆਦਾ ਸੋਫਟਲੀ ਬੋਲਦੀਆਂ ਨਾ, ਹਰ ਇੱਕ ਨੂੰ ਹੈਲੋ ਕਰਨਾ, ਹੈਲੋ ਹਾਏ, ਹੈਲੋ ਹਾਏ, ਬਹੁਤ ਜ਼ਿਆਦਾ ਸੋਫਟਲੀ ਬੋਲਦੀਆਂ ਨੇ, ਬਹੁਤ ਹੀ ਪਿਆਰੀਆਂ ਲੱਗਦੀਆਂ ਬੋਲਦੀਆਂ। ਆਪਾਂ ਬਹਿ ਗਏ ਹੁਣ ਆਪਣੀ ਸੀਟ 'ਤੇ, ਅਸੀਂ ਹੁਣ ਪਲੇਨ 'ਚ ਬਹਿ ਗਏ, ਹੁਣ ਇਸ ਤੋਂ ਬਾਅਦ ਸਾਡੇ ਮੋਬਾਈਲ ਸਵਿੱਚ ਆਫ ਕਰਾਉਣਗੇ ਸਕਰੀਨ, ਮੈਂ ਕਿਹਾ ਚਲੋ ਲਾਸਟ ਕਲਿੱਪ ਲੈ ਲਾ, ਟਾਈਮ ਹੋ ਗਿਆ 11:30 ਦਾ, ਇਹ ਸਾਡਾ ਲਾਸਟ ਕਲਿੱਪ ਹੈ, ਇਸ ਤੋਂ ਬਾਅਦ ਨੈਕਸਟ ਜਿੱਥੇ ਸਾਡਾ ਸਟੇ ਹੋਊਗੀ ਉੱਥੇ ਆ ਕੇ ਵੀਡੀਓ ਬਣਾਵਾਂਗੇ, ਫੋਨ ਔਨ ਹੋਊਗਾ, ਵਿੰਡੋ ਸੀਟ ਮਿਲੀ ਹੈ, ਵਿੰਡੋ ਹੈ, ਪਰ ਉਹਨੇ ਸਵਿੱਚ ਆਫ ਕਰਨ ਨੂੰ ਕਹਿ ਰਹੇ ਹਾਂ, ਸਾਰੇ ਇਲੈਕਟ੍ਰੋਨਿਕਸ ਹਨ ਸਵਿੱਚ ਆਫ ਕਰ ਦਿਓ, ਇਸ ਕਰਕੇ ਇਸ ਤੋਂ ਬਾਅਦ ਕਲਿੱਪ ਨੇ ਮੈਨੂੰ ਨਹੀਂ ਜੋ ਕਹਿ ਰਹੇ ਨੇ, ਜੇ ਔਨ ਹੋਇਆ ਤਾਂ ਕਰ ਲਉਂਗੇ ਇੱਕ ਵਾਰ, ਤਾਂ ਕਹਿ ਰਹੇ ਨੇ ਸਵਿੱਚ ਆਫ ਕਰ ਦਿਓ। ਬਾਹਰ ਨਾ ਰਾਤ ਦਾ ਵਿਊ ਬਹੁਤ ਬਹੁਤ ਵਧੀਆ ਲੱਗ ਰਿਹਾ, ਥੋੜ੍ਹਾ ਜਿਹਾ ਮੇਰਾ ਦਿਲ ਕਰਿਆ ਮੈਂ ਰਿਕਾਰਡ ਕਰ ਲਾਂ, ਬਿਲਕੁਲ ਜਹਾਜ਼ ਦੇ ਜਿਹੜੇ ਫਾਰ ਹੁੰਦੇ ਉਦੋਂ ਵਿੰਗਸ ਹੁੰਦੇ ਉਹਦੇ ਨਾਲ ਸਾਡੇ ਉੱਪਰ ਸੀਟ ਸੀ। ਹਾਂਜੀ, ਫਾਈਨਲੀ ਅਸੀਂ ਹੁਣ ਪਹੁੰਚ ਗਏ ਬਾਲੀ, ਇੰਡੋਨੇਸ਼ੀਆ, ਅਸੀਂ ਆਏ ਹਾਂ ਉਰੇ ਇੰਟਰਨੈਸ਼ਨਲ ਟੂਰ ਲਈ, ਇੱਕ ਵੀਕ ਲਈ ਆਏ ਹਾਂ, ਅਤੇ ਹੁਣ ਅਸੀਂ ਜਾਂਦੇ ਹਾਂ ਹੋਟਲ, ਏਅਰਪੋਰਟ 'ਤੇ ਆ ਕੇ ਲਗੇਜ ਕਲੈਕਟ ਕਰਦੇ ਹਾਂ, ਹੋਟਲ ਜਾਂਦੇ ਹਾਂ, ਅਤੇ ਵੀਡੀਓ ਦਾ ਐਂਡ ਇੱਥੇ ਕਰਦੇ ਹਾਂ, ਵੀਡੀਓ ਅੱਛੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਸਤਿ ਸ਼੍ਰੀ ਅਕਾਲ।